سروات اتنا تو میں لمبا پڑھنا نہیں جتنی تسا ڈلی سلوات بیٹھ کے پڑھ دے جی جی خطبہ ہی پڑھ سا جو تسا آخ ہے جناب میں نوکر ہوں دعا ہے بادشاہ حسین تہاڈیاں ڈیوٹیاں قبول فرمان مولا اس خاندان اس بیٹھے نوں آباد و شاد رکھے میرے بھائی دی اس سال دی محنت لنگن نے آدما حسین دی قبول آمین آکھ لو بھائی سارے میں بڑا ممنون ہاں مشکور ہاں واجب الاحترام میرے بعد بادشاہاں دے بادشاہ آ کر بیٹھے جنہاں محبت دا ثبوت دتا ہے میرا دل چاہندا ہے زیادہ تو زیادہ 10 یا 12 منٹ ڈیوٹی ایک سلوات ڈیوٹی گلی سناؤ سید الانبیاء والمرسلین شفیع المذنبین ابی القاسم محمد صلوات مہربانی کرو بھائی سلوات سونی پڑھو شان مطابق سلوات ہوئے بھائی بسم اللہ کرو والا وسیع خلیفہ تہی وبن ببا اور سے علم علم الاولین والا خیرین یا سبتی قائد غرل مجلین صدیق اکبر فاروق اعظم امیر المومنین صلوات خطبہ ختم بھائی میں نے ویکھنا آپ مرے جلدی بہت زندگی ہوئی بھائی پنجابی زبان دی روائی قرآن اس بندے دا میں سا نہ پی لیا سا موسیٰ خان جڑا شرا دی دی روبائی 55 قرآن قرآن بابا جی کوئی دعا کرے میں تواڈے واسطے بہت فرینڈ ہاں تو میرے والی تھوڑے جے ہلے جی قرآن قرآن لباس سونے دا
ਬੁਲਿਆ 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 ਬੜੀ ਮਿਹਰਬਾਨੀ ਮੇਰੇ ਬਾਅਦ ਸ਼ਾਹਕਾਰ ਦਾਕਰ ਬੈਠੇ ਮਲਕ ਅਲੀ ਰਜ਼ਾ ਪੀਰ ਅਲੀ ਰਜ਼ਾਵਰੀ ਮੂਸਾ ਖਾਨ ਪੀਰ ਮਨਜ਼ੂਰ ਸ਼ਾਹ ਹੋਰੀ ਏਡੇ ਸੁਰੀਲੇ ਤੇ ਮਿੱਠੇ ਜ਼ਾਕਰ ਮਗਰ ਘੱਟ ਮੈਂ ਵੀ ਕੋਈ ਨਾ ਭਾਈ ਲਤਾਫ ਕੁਰਾਨ ਸਰਕਾਰੇ ਇਮਾਮ ਹਸਨ ਅਲੈਹਿ ਸਲਾਮ ਦਾ ਛੋਟਾ ਜਿਹਾ ਤਾਰਫ ਕੁਰਾਨ ਲਿਬਾਸ ਲਿਬਾਸ ਸੋਹਣੇ ਦਾ ਫਿਰਦਾ ਉਸੀ ਦੀ ਜਾਗੀਰੇ ਇਹਦਾ ਪਿਓ ਹੈਦਰ ਤੇ ਮਾਂ ਜ਼ਾਰਾ ਸ਼ਬੀਰ ਤੇ ਗਾਦੀ ਵੀ ਪਿਛਲੇ ਬੰਦੇ ਹੱਲਦੇ ਨਹੀਂ ਪਏ ਭਾਈ ਸ਼ਾਬਾਸ਼ ਲੈਣ ਜਾਣੇ ਹੁਸੈਨ ਜਾਣੇ ਕੰਤ ਵਾਦਸ਼ਾਹ ਇੱਕ ਨਾਲ ਬਗੈਰ ਹੱਥ ਹੱਥ ਰੱਖੇ ਮਾਰੇ ਆਣਾ ਚੰਗਾ ਜਦੋਂ ਮੈਂ ਤੈਨੂੰ 500 ਦੇਵਾਂ ਸ਼ਬੀਰ ਤੇ ਗਾਦੀ ਵੀਰੇ ਵੀਰ ਅਲੀ ਰਜ਼ਾ ਸ਼ਾਹ ਜੀ ਵੱਡੇ ਫਿਰਾਓ ਉੱਥਾਂ ਹੀ ਰੁਕ ਵਾਜ ਭਾਈ ਗਿਲਾਸ ਵਾਲੇ ਉੱਥਾਂ ਹੀ ਖਲੋ ਖਲੋ ਵਾਜ ਉੱਥੇ ਖੁਦਾ ਦਾ ਵਾਸਤੇ ਮੇਰੀ ਰੁਬਾਈ ਜ਼ਾਇਆ ਨਾ ਕਰ ਸ਼ਬੀਰ ਤੇ ਗਾਦੀ ਤੂੰ ਸਾ ਵੇਖਿਆ ਜੋ ਪਿੰਡਾ ਲਵੈਂਦਾ ਕਿਹੜੇ ਪਾਸੇ ਸ਼ਬੀਰ ਤੇ ਗਾਦੀ ਬੋਲੋ ਵੀਰ ਸ਼ਬੀਰ ਤੇ ਗਾਦੀ ਵੀਰ ਸ਼ਰਦਾਂ ਦੇ ਹੱਥ ਵਿੱਚ ਸਾਕਿਬ ਲਿਖੀ ਹੈ ਖਾਲਕ ਲੈ ਕੁੱਲ ਤਕਦੀਰ ਜਿਹੜਾ ਮਰਦ ਨੂੰ ਔਰਤ ਕਰ ਸੰਗਦਾ ਹੈ ਉਹਨੂੰ ਆਦਨ ਹਸਨ ਅਮੀ ਮੈਂ ਬਿਸਮਿਲ੍ਲਾ ਕਰਾਂ ਮੌਲਾ ਵਤਨ ਤੇ ਬਹਿ ਕੇ ਬੇਵਤਨ ਨੂੰ ਰੋਣ ਵਾਲੀ ਕੌਮ ਲੁੱਟੀਆਂ ਗਈਆਂ ਦੀਆਂ ਅਲੀ ਦੀਆਂ ਮੈਂ ਸੱਜਦਾਂ ਮੈਂ ਆਪ ਬਾਨੀ ਹਾਂ ਬਾਨੀ ਦੀ ਅਸੀਅਤ ਨਾਲ ਆਇਆ ਖੜਾ ਸ਼ਾਮ ਹੋ ਗਈ ਇਹ ਸ਼ਾਮ ਬੜਾ ਔਖਾ ਕੀਤਾ ਜ਼ਹਰਾ ਦੀਆਂ ਅਗਰ ਇਜਾਜ਼ਤ ਹੋਵੇ ਤਾਂ ਮੇਰਾ ਦਿਲ ਚਾਹੁੰਦਾ ਮੈਂ ਦੋ ਦਰਦਾਂ ਨਾਲ ਬੈਠ ਕੇ ਸੁਣਾਵਾਂ ਭਾਈ ਮੂਸਾ ਖਾਨ ਤੇਰੀ ਜ਼ਿੰਦਗੀ ਦਾ ਮੌਲਾ ਤੈਨੂੰ ਸਿਹਤ ਦੇਵੇ ਪਾਬੰਦੀ ਆਈ ਤਾਂ ਜ਼ਹਰਾ ਦੀਆਂ ਧੀਆਂ ਤੇ ਜਦੋਂ ਵਿਰਾਹ ਦੀ ਲਾਸ਼ ਤੇ ਆਈਏ ਤਾਂ ਹੱਥ ਰੁੱਝ ਹੋਇਆ ਚਮਨ ਦਾਰਾਇਨ ਕੁਰਬਾਨ ਕਰ ਸੋਣਾ ਤੇਰੀ ਇੱਜ਼ਤ ਤੂੰ ਤੇਰੇ ਪਰਦੇ ਤੂੰ ਮੈਂ ਧੀਆਂ ਕੁਰਬਾਨ ਕਰਾਂ ਕੋਸ਼ਿਸ਼ ਕਰਿਆ ਉਹ ਮਾਤਮੀਆਂ ਦੂਰ ਦਰਾਜ ਦੇ ਸਫ਼ਰ ਕਰਕੇ ਆਏ ਬੈਠੇ ਹੋ ਕੋਈ ਲੰਬੀ ਮਜਲਿਸ ਨਹੀਂ ਪੜਨੀ ਦੋ ਮੈਂ ਯਾਦ ਕਰੂੰ ਹੁੰਦਾ ਜਿਹੜਾ ਬਖਸ਼ਣਾ ਤੂੰ ਇੱਕ ਵਾਰੀ ਸਾਰੇ ਆਖੋ ਹਾਏ ਮਜ਼ਲੂਮ ਹੁਸੈਨ ਆਦਿ ਨਹੀਂ ਹੈ ਵੀਰ ਮੈਂ ਮਦੀਨੇ ਵਾਲੀ ਜ਼ੈਨਬ ਆਵਾਜ਼ਾਂ ਦੇ ਕਮੀਨੇ ਲੋਕ ਨਿਵੇ ਭੈਣ ਪਰਦਾ ਦਾ ਰਹੀ ਵੇ ਮੇਰਾ ਮਾਦਾ ਮਹਿਮਾ ਰੋ ਲਿਆ ਕਰਨਾ ਬੀਬੀ ਆਦਿ ਹੁਸੈਨ ਸੀਨੇ ਤੇ ਹੋਵੇ ਖੁਦਾ ਗਵਾਏ ਮੈਂ ਵੀ ਬੁਖਾਰ ਦੀ ਹਾਲਤ ਚ ਆਇਆ ਮਗਰ ਹਾਜ਼ਰੀ ਬੜੀ ਜ਼ਰੂਰੀ ਆਈ ਜੀ ਕਰਾਂ ਆਦੀ ਰਹੀਏ ਵੀਰ ਬਦਮਾਸ਼ ਲੋਗੇ ਬੀਬੀਆਂ ਦੀ ਪਰਾਈ ਨਗਰੀ ਆਈ ਦੁਸ਼ਮਣ ਦਾ ਮਨ ਆਈ
ਆਦੀ ਦੇ ਜਿਹੜੇ ਵੇਲੇ ਦਾ ਲੱਥਾ ਏ ਮੈਂ ਬਾਗੀ ਦੀ ਭੇਣ ਰੋ ਲਿਆ ਕਰ ਰੋ ਲਿਆ ਮੇਰਾ ਬੱਚਾ ਤੇਰੀ ਜ਼ਿੰਦਗੀ ਦਾ ਰਾਤ ਹੋਵੇ ਸ਼ਾਦਾ ਮਾਵਾਂ ਨਸੀਬ ਹੋਵੇ ਆਵਾਜ਼ਾਂ ਦੀ ਪੜ ਨਮਾਜ਼ ਭੇੜ ਕੱਲੀ ਰਹਿ ਗਈ ਜ਼ਿੰਦਗੀ ਹੋਵੇ ਬਾਈ ਜ਼ਿੰਦਗੀ ਹੋਣੇ ਉਸਨੇ ਨਾਲ ਵਾਅਦਾ ਕੀਤਾ ਭਰਾਵਾਂ ਕੋਲ ਇਜਾਜ਼ਤ ਮੰਗ ਕੇ ਸਰਦਾਰ ਦਾ ਆ ਕੇ ਮੇਰੇ ਬਾਅਦ ਮੌਜੂਦ ਨੇ ਸ਼ਾਮ ਹੋ ਗਈ ਏ ਪੁਰਾਣੇ ਅਦਾਦਾਰ ਹੋ ਤੁਸਾਂ ਇਸੇ ਟੀਗਾ ਨੂੰ ਦੇਣੇ ਚ ਰੱਖੀ ਤਾਂ ਮੈਂ ਬੰਦ ਪਿਆ ਪੜਦਾ ਪਿਆ ਕਰ ਕਤਲ ਨਮਾਜ਼ ਕੂਜ਼ਾਰ ਵੇਲੇ ਦਿੱਤੀ ਅਸਰ ਦੀ ਸਿਮਰ ਅਲਾਨੇ ਲਾ ਖੂਨ ਸਾਦਾਤ ਦਵਰ ਦੀਆਂ ਤੇ ਉੱਠੇ ਲੋਕ ਨਮਾਜ਼ ਲੈ ਨਮਾਜ਼ ਲੈ ਮੈਂ ਬਿਸਮਿਲਾ ਕਰਾਂ ਲਾ ਖੂਨ ਸਾਦਾਤ ਗੱਲ ਔਖੀ ਕੀਤੀ ਇਸ ਲਾ ਖੂਨ ਸਾਦਾਤ ਦਵਰ ਦੀਆਂ ਤੇ ਉੱਠੇ ਲੋਕ ਨਮਾਜ਼ ਨਮਾਜ਼ ਜਿਹੜੇ ਸੈਯਦ ਬੈਠੋ ਮਾਫੀ ਦੀ ਵਿਆਹ ਆਦਾ ਪਿਆ ਬਣੀਆਂ ਜਮਾਤ ਖਿਆਮ ਦੇ ਨੇੜੇ ਗਿਆ ਯਕਦਮ ਤੜਪ ਕੁਰਾਨ ਇਸ ਇਲਾਕੇ ਵਾਲਿਓ ਜਦਾ ਫੌਜੀਆਂ ਖਤਮ ਨਮਾਜ਼ ਕੀਤੀ ਹਾਈ ਜ਼ੈਨਬ ਸਾਰੂਣੀ ਆਦੀ ਰਹੀਏ ਕਹਿਨੂੰ ਸਦਾ ਮੇਰੇ ਚੁਣਾਵਾਂ ਵਾਲੇ ਤੁਰ ਗਏ ਆਦੀ ਰਹੀਏ ਅਕਬਰ ਦਾ ਬਾਬਾ ਲੁੱਟੀ ਗਈਆਂ ਅੱਛਾ ਮੰਜ਼ੂਰ ਨਜ਼ਰ ਮਦਾ ਖਾਨ ਨੇ ਮੈਨੂੰ ਵਾਪਸ ਬੁਲਾਇਆ ਹੌਸਲਾ ਹੌਸਲਾ ਆਦਾ ਬਾਬੇ ਵਾਲਾ ਮੈਂ ਸੁਣਾ ਹਰ ਕੋਈ ਪੜਦਾ ਅੱਗ ਲੱਗੀ ਮਗਰ ਦੱਸਿਆ ਕਹਿ ਨਹੀਂ ਅੱਗ ਲੱਗੀ ਕਿਹੜੇ ਵੇਲੇ ਬੁੱਝੀ ਕਿਹੜੇ ਵੇਲੇ ਬੁੱਝੀ ਆ ਗਈ ਵੇਲੇ ਕੁਰਾਨ ਦੀ ਕਸਮ ਇਹਨਾਂ ਵੈਣ ਪਚਾਵਣਾ ਨਹੀਂ ਅਯੋ ਵੈਣ ਅੱਜ ਤੋਂ ਤਕਰੀਬਨ 7 ਮਹੀਨੇ ਪਹਿਲੇ ਸ਼ੋਰਕੋਟ ਮੈਂ ਮਜਲਿਸ ਪੜਦਾ ਪਿਆਸ ਜਦ ਮੈਂ ਜੁਮਲੇ ਆਖੇ ਬੁੱਝੀ ਆਗੂ ਵੇਲੇ ਜਦ ਸੜ ਗਏ ਖੈਮ ਮਲਕ ਅਮੀਰ ਹੁਸੈਨ ਜਾਫਰੀ ਮੇਰੇ ਬਾਹਰ ਪੜਨ ਆਈ ਹੱਥ ਲੱਪਿਆਸ ਰੋ ਕੇ ਦਾ ਸੱਜਾ ਦੇ ਮਾਤਮੀ ਏ ਡਾਡੀ ਦੇ ਡੁੱਖੇ ਪਾਸੇ ਦੇ ਵਾਸਤੇ ਲਫ਼ਜ਼ ਤਬਦੀਲ ਕਰ ਮੈਂ ਆਖਿਆ ਪੜਾ ਕਿਵੇਂ ਮਾਤਮ ਕਰਕੇ ਦੇ ਇੰਜ ਨਾ ਆਖ ਇੰਜ ਆਖ ਪੁੱਛੀ ਆ ਗਈ ਉਮਲੇ ਤਦਾ ਸੜ ਗਿਆ ਪੁਰਕੇ ਹੁਣ ਮਾਤਮ ਕਰਨਾ ਸਾਦਾ ਬਲਦੀ ਭਾਂ ਦੀ ਮਾਂ ਸ਼ਾਮ ਹੋ ਗਈ ਬਹੁ ਸਾਡੇ ਅੱਬਾਸ ਇਹ ਮੌਜਾ ਇਹ ਮੌਜਾ ਇਜ਼ਹਾਰਾ ਦੀ ਅਧੀਨ ਕਿੰਨੇ ਭਰਾ ਹੈ
پورا پنڈال بولے بولو میرے نال علی دی دھی دے کتنے بھرا ہیں میں سمجھا سا سمجھا کے پڑھ سا 18 بھرا پہلوان جی اوکھا ویلا آئی نہ سانو سڈیا نہ حسین نو سڈیا نہ حنفیہ نو سڈیا وچ بلدی بھا دے آن دی ماں بہو ساڈے عباس سرتے اللہ دے راہ چھڑ پئیے ماتم کیتا اس غازی دی لاد اڑے کے اندے تینو پتر وا او پلے ماشاءاللہ بہت بڑی منظور مجلس دعا